नमस्कार चमकदे सितारे प्रोग्राम तुहाडा स्वागत है। जय जदों किसी की फोन कॉल लगती टीवी की वॉल्यूम घट रखनी। हैलो हैलो हेलो। हाँ जी वीर जी, डेट ऑफ टाइम बोलो। डेट ऑफ टाइम है आपका 21 जनवरी 21 जनवरी 1991। टाइम जन्म सर 9:05 सवेर से। जगह हेलो हाँ जी वीर जी, जन्म कितने दा? जन्म मेरा पंजाब दा, दिल्ली दा। सोमवार का जन्म सीगा? भोपुर के नेड़े पैंदा। जन्म सोमवार का सीगा? हाँ जी सोमवार का। हाँ जी की पूछना चाहते हो? सर मेरी ना मतलब एज भी हो गई है, ब्याह भी नहीं हो रहा, काम भी मेरा नहीं चलता। केड़ी जगह तो बोलते हो इस टाइम? मैं दिल्ली तो। एक तो सिर ढक के रखना धुप दे विच। बाबा जी मैं तो पग बनता सारा दिन। डार्क पग नहीं बननी, उपर सेंटर च कपड़ा डबल रखना है। अच्छा जी। बगैर जोड़ तो चांदी का कड़ा पाना है। एक गल सुनो, तुहाडे दादे दा दूर दूर तक नाम हुंदा सी। हाँ जी। आज तुसी जीरो तो स्टार्ट होन लगे हुए हो। हाँ जी बाबा जी। ठीक है जी, मेहनती बड़े हो। घरदिया का काम कोई भी घंटे वाला चार घंटे करो, कोई लोगों के काम मुखत च कर दोगे, किसी दिया गल्लां च नहीं आना। बगैर जोड़ तो चांदी का कड़ा पाना, रोटी नीचे बैठ के खानी। हेलो बाबे रोटी रोटी नीचे बैठ के खानी, बेड ते नहीं खानी या जिथे बनती उत्थे बैठ के खानी। धार्मिक स्थान ते छोलियां दी दाल लगातार दान दिंदे रहना। ते व्याह दा योग तैयार है, पर कराइयो घरदिआं दी मर्जी नाल। ते एक बारी छोलियां दाल वीरवार नूं दान देनी है, ते फिर तुसीं मेरे नाल 2020 दे विच गल करनी है। दसंबर तो बाद जिहड़ा लक्की टाइम तुहाडा शुरू होना 2021 च होना। जय श्री राम। हेलो हेलो हेलो। हाँ जी डेट ऑफ टाइम बोलो जी। 5 नवंबर। हाँ जी 1988। टाइम मैंने मॉर्निंग 1:30 बजे। 1:30 बजे की पूछना चाहते हो? काम च मन नहीं लगता, कोई काम नहीं बनता। यहाँ केड़ी जगह तो बोलते हो? दिल्ली तो बोल रहे जी। इस बच्चे नू छोटे हुंदे नू आस पड़ोस वाले ने प्यार बड़ा कीता है। एदे काम विगड़दे ज्यादा या बंदे घट है? सुनो। हेलो हाँ जी। मैं कह जी एदे काम विगड़दे ज्यादा या बंदे घट है? हाँ जी। छोटे हुंदे नू आस पड़ोस वाले ने प्यार बड़ा कीता है। हाँ जी। जल्दी उठना, नहाण तो पहले नहाण तो बाद तेल मलना। मंगलवार नू बच्चियां नू टॉफियां वंडनियां। चांदी का बगैर जोड़ तो कड़ा पाना। चावल महीने च एक बारी धार्मिक स्थान ते दान देने सोमवार नू। ठीक है जी। ए मेरे सिंपल जे कोई उपाय करने है, जिन्ना खुश ज्यादा रहूगा, जिन्ना दिहाड़ी दो तीन बजे टीवी तो दूर हो जाओ माड़ा जा, कॉल कर देनी है, चीका मारोगे तुसी। हाँ जी, हाँ जी। और इस बच्चे ने जिहड़ा सैट होना 2020 दे 6वें महीने तो बाद सैट होगा। अच्छा जी। इनू को धार्मिक स्थान से सेवा करया करे। ठीक है ठीक है। जय श्री राम। हेलो हेलो पंडित जी, राम राम। डेट ऑफ टाइम बोलो जी। 22/4/87 जी। 22/4/87। टाइम जी? टाइम 9:35। दिन दे रात दे? दिन दे। 9:35:35। हाँ जी की पूछना जी? मेरे का योग नहीं बनता जी। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਲੁਧਿਆਣਾ ਪੰਜਾਬ। ਵੀਰ ਜੀ ਦੋ ਤਿੰਨ ਯੋਗ ਤੁਹਾਡੇ ਲੰਘ ਚੁੱਕੇ ਆ। ਅੱਛਾ ਜੀ। ਠੀਕ ਆ ਜੀ। ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਕਿਸੇ ਚ ਕਿਸੇ ਨਾਲ ਮਿਕਸ ਨਹੀਂ ਹੁੰਦੇ। ਅੱਛਾ ਜੀ। ਜ਼ਿਆਦਾ ਜ਼ੋਰ ਵਾਲਾ ਕੰਮ ਨਹੀਂ ਕਰ ਸਕਦੇ। ਅੱਛਾ ਜੀ। ਸਰੀਰ ਜ਼ਿਆਦਾ ਅੱਛਾ ਨਹੀਂ ਰਹਿੰਦਾ। ਅੱਛਾ ਜੀ। ਨਿੱਕੀ ਨਿੱਕੀ ਗੱਲ ਦੀ ਟੈਨਸ਼ਨ ਬੜੀ ਜਲਦੀ ਹੋ ਜਾਂਦੀ ਹੈ। ਅੱਛਾ ਜੀ। ਖਿਜਦੇ ਬਹੁਤ ਜ਼ਿਆਦਾ ਹੋ, ਮੰਗਲੀਕ ਤੁਸੀਂ ਹੈਗੇ ਹੋ। ਵਿਆਹ ਦਾ ਯੋਗ ਤਾਂ ਹੈਗਾ ਤਿਆਰ, ਪਰ ਉਸ ਤੋਂ ਪਹਿਲੇ ਇੱਕ ਵਾਰੀ ਮੈਨੂੰ ਤੁਸੀਂ ਮਿਲਣਾ। ਜੇ ਵਿਆਹ ਹੋ ਗਿਆ ਤਾਂ ਮੇਨ ਸਭ ਤੋਂ ਵੱਡੀ ਦਿੱਕਤ ਇਹ ਹੈ ਕਿ ਔਲਾਦ ਨਹੀਂ ਹੋਣੀ, ਦੂਜੇ ਨੰਬਰ ਤੇ ਜਨਾਨੀ ਨਾਲ ਬਣਨੀ ਨਹੀਂ, ਕਿਉਂਕਿ ਨਾ ਹੀ ਤੁਸੀਂ ਜਨਾਨੀ ਨੂੰ ਜ਼ਿਆਦਾ ਘੁਮਾਉਣਾ ਹੈ।
ਤੁਸੀਂ ਕੋਈ ਵੀ ਟੇਢਾ ਮੇਢਾ ਕੰਮ ਨਹੀਂ ਕਰਦੇ, ਕੋਈ ਜ਼ਿਆਦਾ ਲਾਲਚੀ ਨਹੀਂ ਹੈਗੇ, ਲੇਕਿਨ ਸਿਰਫ ਤੁਹਾਡੇ 'ਚ ਦੋ ਤਿੰਨ ਕਮੀਆਂ ਹੈਗੀਆਂ। ਤੁਸੀਂ ਜਲਦੀ ਉੱਠਿਆ ਕਰੋ, ਨਹਾਉਣ ਤੋਂ ਪਹਿਲੇ ਨਹਾਉਣ ਤੋਂ ਬਾਅਦ ਤੇਲ ਮਲਣਾ, ਕਿੱਕਰ ਦੀ ਦਾਤਨ ਕਰਨੀ। ਹਾਂਜੀ, ਤੇ ਜਦੋਂ ਵੀ ਹੁਣ ਵਿਆਹ ਕਰਾਉਣਾ ਟੇਵਾ ਮੇਲਣਾ ਜ਼ਰੂਰ ਹੈ, ਕਿਉਂਕਿ ਤੁਹਾਨੂੰ ਜਨਾਨੀ ਠੰਡੇ ਸੁਭਾਅ ਦੀ ਚਾਹੀਦੀ ਹੈ। ਜਨਾਨੀ ਠੰਡੇ ਸੁਭਾਅ ਦੀ? ਹਾਂ, ਇੱਕ ਤੁਹਾਨੂੰ ਨਿੱਕੀ ਨਿੱਕੀ ਗੱਲ ਦੀ ਟੈਨਸ਼ਨ ਬੜੀ ਜਲਦੀ ਹੋ ਜਾਂਦੀ ਹੈ। ਤੁਸੀਂ ਹਰੇਕ ਦਾ ਹਰੇਕ ਨਾਲ ਮਿਕਸ ਹੋਣ ਦੀ ਕੋਸ਼ਿਸ਼ ਕਰਿਆ ਕਰੋ। ਕੰਮਕਾਰ ਜਿਹੜਾ ਹਲੇ ਤਾਂ ਮੈਂ ਠੀਕ ਨਹੀਂ ਜ਼ਿਆਦਾ ਕਹੂੰਗਾ, ਤੇ ਸਿਹਤ ਵੀ ਨਹੀਂ ਕਹੂੰਗਾ, ਲੇਕਿਨ ਕੰਮ ਜਿਹੜਾ 10ਵੇਂ ਮਹੀਨੇ ਤੋਂ ਬਾਅਦ ਠੀਕ ਹੋਊਗਾ ਤੁਹਾਡਾ। ਹਾਂਜੀ, ਜੈ ਸ਼੍ਰੀ ਰਾਮ। ਹੈਲੋ, ਹਾਂਜੀ, ਡੇਟ ਆਫ ਟਾਈਮ? ਹਾਂਜੀ, 11/7/2001 ਜਨਮ ਦਾ ਟਾਈਮ ਜੀ, 1:35 ਸਵੇਰ ਦੇ। 1:35 ਸਵੇਰ ਦੇ? ਹਾਂਜੀ, ਕੀ ਪੁੱਛ? ਰਾਤ ਦੇ ਹੀ ਕੀ ਪੁੱਛਣਾ ਜੀ? ਹਾਂਜੀ, ਮੈਂ ਜੀ ਤੁਹਾਨੂੰ ਥੋੜੀ ਦੇਰ ਪਹਿਲਾਂ ਫੋਨ ਕੀਤਾ ਸੀ, ਆਪਦੇ ਕੈਰੀਅਰ ਬਾਰੇ ਪੁੱਛਣਾ ਸੀਗਾ। ਹਾਂਜੀ, ਕਰ ਸਕਦੇ ਹੋ, ਪਰ ਜਿਹੜਾ ਵੀ ਕੰਮ ਕਰਨਾ ਕਿਸੇ ਨੂੰ ਉਧਾਰ ਨੀ ਦੇਣਾ, ਕਿਸੇ ਤੇ ਵਿਸ਼ਵਾਸ ਨੀ ਕਰਨਾ, ਪੈਸਾ ਨੀ ਖਰਾਬ ਕਰਨਾ। 2020 ਦੇ ਐਂਡ ਤੱਕ ਸਮਾਂ ਮਾੜਾ ਆ, ਬੁਰਸ਼ ਦੋ ਵਾਰੀ ਕਰਿਆ ਕਰੋ, ਚਾਂਦੀ ਦਾ ਬਗੈਰ ਜੋੜ ਤੋਂ ਛੱਲਾ ਪਾ ਕੇ ਰੱਖਣਾ। ਪੈਸੇ ਦੇ ਮਾਮਲੇ 'ਚ ਪੂਰੇ ਸਟਿਕ ਰਹਿਣਾ ਹੈ, ਜੇ ਕਿਤੇ ਦੇਣ ਲੈਣ ਕਰਨੀ ਹੈ ਬੈਂਕ ਥਰੂ ਕਰਨੀ ਹੈ। ਜੈ ਸ਼੍ਰੀ ਰਾਮ। ਹੈਲੋ, ਹੈਲੋ, ਹਾਂਜੀ, ਡੇਟ ਓ ਟਾਈਮ ਬੋਲੋ। ਟਾਈਮ ਹੁਣ ਹੋ ਰਿਹਾ 11/7 ਹਾਂਜੀ, 11/7 ਸਣ ਕਿਹੜਾ ਹੈ ਜੀ? ਸਣ ਕਿਹੜਾ ਹੈ? ਹਿੰਦੀ ਮੈਂ ਬਾਤ ਕਰ ਰਹਾ ਹੂੰ, ਸਨ ਕੌਨ ਸਾ ਆਪਕਾ ਡੇਟ ਆਫ ਬਰਥ ਟਾਈਮ? ਮੇਰਾ ਬਰਥ ਨੇਪਾਲ ਕਾ ਜਨਮ ਹੈ ਮੇਰਾ। ਅਰੇ ਭਈਆ, ਨੇਪਾਲ ਕਾ ਯਾ ਪਾਕਿਸਤਾਨ ਕਾ, ਮੇਰੇ ਕੋ ਡੇਟ ਆਫ ਬਰਥ ਤੋ ਬਤਾ ਦੋ। 2055 ਹਾਂਜੀ, 2055 ਹਾਂਜੀ, ਨੇਪਾਲ ਕਾ, ਨੇਪਾਲ ਕਾ। ਅਰੇ ਭਈਆ, ਕਿਆ ਕਰ ਰਹੇ ਹੋ? ਯਾ ਤੋ ਮੈਂ ਪਾਗਲ ਹੂੰ ਯਾ ਤੁਮ ਪਾਗਲ ਹੋ, ਦੂਸਰੀ ਕਾਰ ਲੈ ਲੋ ਯਾਰ। ਹੈਲੋ, ਮੈਂ ਇਹ ਦੱਸਣਾ ਚਾਹੁੰਦਾ ਜਦੋਂ ਕਿਸੇ ਦੀ ਕੋਲ ਲੱਗਦੀ ਹੈ ਡੇਟ ਆਫ ਟਾਈਮ ਦੱਸਣਾ ਹੁੰਦਾ ਸਹੀ, ਹੁਣ 2055 ਕਦੋਂ ਆਊਗਾ? ਹੈਲੋ, ਹੈਲੋ, ਹਾਂਜੀ ਵੀਰ ਜੀ, ਨਮਸਕਾਰ ਜੀ। ਨਮਸਕਾਰ ਜੀ, ਡੇਟ ਆਫ ਟਾਈਮ ਬੋਲੋ ਜਲਦੀ। 16/12/1990 16/12/1990 ਜਨਮ ਦਾ ਟਾਈਮ? ਦੁਪਹਿਰੇ 2 ਵਜੇ। ਦੁਪਹਿਰੇ 2 ਵਜੇ ਕਿੱਥੇ ਦਾ ਜਨਮ? ਬਰਨਾਲਾ ਜੀ। ਕੀ ਪੁੱਛਣਾ ਚਾਹੁੰਦੇ ਹੋ? ਆਪਣਾ ਕੰਮ ਕਾਰ ਨੀ ਘੱਟ ਰਿਹਾ ਜੀ, ਮਾਰਕੀਟਿੰਗ ਜੋਬ ਕਰ ਰਿਹਾ ਸੀ। ਅੱਛਾ ਜੀ, ਹਾਂਜੀ, ਇੱਕ ਮਿੰਟ ਲਓ ਜੀ, ਕੋਈ ਗੱਲ ਨਹੀਂ। ਜਨਮ ਤੁਹਾਡਾ ਐਤਵਾਰ ਦਾ ਸੀਗਾ? ਹਾਂਜੀ ਹਾਂਜੀ, ਆਪਣੇ ਐਤਵਾਰ ਦਾ। ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਡੀਆਂ ਗਰਮੀਆਂ ਪਰੇਸ਼ਾਨ, ਸਰਦੀਆਂ ਠੀਕ, ਠੀਕ ਹੈ ਜੀ। ਬੈਂਕ ਬੈਲੈਂਸ 0, ਠੀਕ ਹੈ ਜੀ। ਤੁਹਾਡੇ ਦੀਵਾਰਾਂ 'ਚ ਕਈ ਜਗ੍ਹਾ ਕਰੈਕ ਹੈ, ਕਈ ਜਗ੍ਹਾ ਕਲੀ ਲੱਥੀ ਹੋਈ ਹੈ, ਠੀਕ ਹੈ ਜੀ। ਔਰ ਤੁਹਾਡੇ ਦਾਦੇ ਦਾ ਬਹੁਤ ਦੂਰ ਤੱਕ ਨਾਮ ਹੁੰਦਾ ਸੀ, ਸਹੀ ਹੈ ਜੀ। ਅੱਜ ਤੁਸੀਂ ਕਮਾ ਲਿਆ ਤੇ ਅੱਜ ਖਾ ਲਿਆ, ਕੱਲ ਦਾ ਪਤਾ ਨਹੀਂ ਹੋ, ਸਹੀ ਗੱਲ ਹੈ ਜੀ। ਲੋਕਾਂ ਦਾ ਕੰਮ ਕੋਈ ਹੋਵੇ ਤੁਸੀਂ ਭੱਜ ਕੇ ਕਰ ਦੋਗੇ, ਘਰਦਿਆਂ ਦਾ ਕੋਈ ਨਹੀਂ ਕੰਮ ਕਰਨਾ ਤੁਸੀਂ, ਸਹੀ ਗੱਲ ਹੈ। ਘਰੇ ਆ ਜਾਓਗੇ ਤੁਹਾਡਾ ਪੇਟ ਖਰਾਬ ਹੋ ਜਾਊਗਾ, ਠੀਕ ਹੈ। ਹਰ ਕੰਮ ਜਲਦਬਾਜ਼ੀ ਕਰਦੇ ਹੋ, ਬਾਅਦ ਚੋਂ ਗਾਲ ਖਾ ਲੈਂਦੇ ਹੋ, ਦੁਬਾਰਾ ਫੇਰ ਨਹੀਂ ਹਟਦੇ ਗਲਤੀਆਂ ਕਰਨ ਤੋਂ, ਸਹੀ ਗੱਲ ਹੈ। ਪੈਸੇ ਤੁਹਾਡੇ ਕੋਲ ਆਏ ਚੋਰ ਹੈ, ਤੁਸੀਂ ਕਿਸੇ ਦਾ ਆਧਾਰ ਪੈਸਾ ਲਿੱਤਾ ਹੋਵੇ ਤੁਸੀਂ ਮਿੰਟ 'ਚ ਮੋੜ ਦੋਗੇ, ਤੁਹਾਡੇ ਪੈਸੇ ਵਾਪਸ ਨਹੀਂ ਆਣੇ, ਹਾਂਜੀ ਹਾਂਜੀ, ਠੀਕ ਹੈ ਜੀ। ਇੱਕ ਕਾਸ਼ਕੀ ਛੱਡ ਦੋ, ਠੀਕ ਹੈ ਜੀ, ਇੱਥੋਂ ਦੂਰ ਹੋ ਜਾਓ ਬਿਲਕੁਲ, ਠੀਕ ਹੈ ਜੀ, ਠੀਕ ਹੈ ਜੀ। ਮਾਤਾ ਪਿਤਾ ਦੇ ਪੈਰੀ ਹੱਥ ਲਾਣੇ, ਆਸ਼ਕੀ ਤੋਂ ਦੂਰ ਰਹਿਣਾ, ਠੀਕ ਹੈ ਜੀ, ਤੇ ਕਾਲਾ ਚਸ਼ਮਾ ਲਗਾਉਣਾ, ਸਿਰ ਧੁੱਪ 'ਚ ਢੱਕ ਕੇ ਰੱਖਣਾ, ਠੀਕ ਹੈ ਜੀ। ਇਹ ਸਿੰਪਲ ਜੇ ਮੇਰੇ ਉਪਾਅ ਕਰਨੇ ਹੈ, ਠੀਕ ਹੈ ਜੀ। ਤੇ ਕਦੇ ਕਦੇ ਸ਼ੱਕਰ ਨਾਲ ਰੋਟੀ ਖਾਇਆ ਕਰੋ, ਠੀਕ ਹੈ ਜੀ। ਕੇਸਰ ਦਾ ਤਿਲਕ ਲਗਾਉਣਾ, ਠੀਕ ਹੈ ਜੀ, ਬੜੇ ਵਧੀਆ ਹੋ ਜਾਗੇ, ਨਾਲ ਲਗੇ ਨੱਕ ਸਾਫ਼ ਕਰਿਆ ਕਰੋ, ਠੀਕ ਹੈ ਜੀ। ਮੈਂ ਮਾਰਕੀਟਿੰਗ ਦੀ ਜੋਬ ਕਰ ਰਿਹਾ ਸੀ ਜੀ, ਜੋ ਮੇਰੀ ਗੱਲ ਸੁਣ ਲਓ, ਜੋ ਇਹ ਕਰੀ ਜੋ
एक चीज का ध्यान रखो, आशिकी तो दूर हो जाओ। 2021 ਦੇ 8ਵੇਂ ਮਹੀਨੇ ਤੋਂ ਬਾਅਦ ਤੁਹਾਡਾ ਸਮਾਂ ਠੀਕ ਸ਼ੁਰੂ ਹੋਣਾ, ਜਿਹਨੂੰ ਕਹਿੰਦੇ ਆ ਸੁਪਰ ਟਾਈਮ। ਜਾਂ ਤੁਸੀਂ ਫੌਰਨ ਜਾਓਗੇ, ਜਾਂ ਤੁਸੀਂ ਆਪਦਾ ਕੰਮ ਕਰੋਗੇ, ਜਾਂ ਮਕਾਨ ਤੁਹਾਡਾ ਨਵਾਂ ਬਣੂਗਾ। ਠੀਕ ਹੈ, ਜੈ ਸ਼੍ਰੀ ਰਾਮ। ਹੈਲੋ, ਹੈਲੋ, ਹਾਂਜੀ, ਡੇਟ ਔਰ ਟਾਈਮ ਬੋਲੋ। 28 ਦਸੰਬਰ 1984 ਜਨਮ ਦਾ ਟਾਈਮ। ਸਵੇਰ ਦਾ 9:20 ਦਾ। ਜਗ੍ਹਾ ਜੀ? ਚੰਡੀਗੜ੍ਹ ਦੀ। ਕੀ ਪੁੱਛਣਾ ਚਾਹੁੰਦੇ ਹੋ? ਸਰ ਜੀ, ਮੈਂ ਡਿਵੋਰਸ ਅਪਲਾਈ ਕੀਤਾ ਹੋਇਆ, ਅਰਚਨ ਆ ਰਹੀ ਆ, ਡਿਵੋਰਸ ਨਹੀਂ ਹੋ ਰਿਹਾ। ਪਹਿਲੇ ਵੀ ਤੁਹਾਡੀ ਕਾਲ ਲੱਗੀ ਸੀ? ਨਹੀਂ ਸਰ, ਫਸਟ ਟਾਈਮ ਲਗਾਈ ਆ। ਅੱਛਾ ਜੀ, ਕੀ ਕੰਮ ਕਰਦੇ ਹੋ? ਸਰ ਬਿਜ਼ਨਸ ਕਰਦਾ ਸੀ, ਆਲਮੋਸਟ ਬੰਦ ਹੋਣ ਦੇ ਬਰਾਬਰ ਹੋਇਆ। ਦੇਖੋ ਜੀ, ਇੱਕ ਗੱਲ ਮੇਰੀ ਸੁਣ ਲਓ, 7ਵੇਂ ਮਹੀਨੇ ਤੋਂ ਬਾਅਦ ਤੁਹਾਡਾ ਟਾਈਮ ਮਾੜਾ ਸ਼ੁਰੂ ਹੋ ਜਾਊਗਾ। ਠੀਕ ਹੈ ਜੀ। ਪੈਸਾ ਵੀ ਲੱਗਣਾ ਸ਼ੁਰੂ ਹੋ ਜਾਊਗਾ, ਟੈਨਸ਼ਨ ਵੀ ਵੱਧ ਜਾਊਗੀ। ਠੀਕ ਹੈ ਜੀ। ਠੀਕ ਆ ਜੀ। ਦੂਜੇ ਨੰਬਰ ਤੇ ਤੁਹਾਡਾ ਕਿਤੇ ਆਪਦਾ ਹਿਸਾਬ ਤਾਂ ਵਿਆਹ ਦਾ ਹੋਰ ਬਣ ਰਿਹਾ ਆ। ਠੀਕ ਹੈ ਜੀ। ਠੀਕ ਆ ਜੀ। ਕਿਸੇ ਪਾਸੇ ਤੁਹਾਨੂੰ ਝੰਡੀ ਮਿਲੀ ਹੋਈ ਹੈ। ਠੀਕ ਹੈ। ਤੇ ਦੂਸਰੇ ਨੰਬਰ ਤੇ ਬੱਚਿਆਂ ਨੂੰ ਮੰਗਲਵਾਰ ਟੋਫੀਆਂ ਵੰਡਣੀਆਂ। ਠੀਕ ਹੈ ਜੀ। ਲੜਾਈ ਝਗੜੇ ਤੋਂ ਦੂਰ ਰਹਿਣਾ, ਧਾਰਮਿਕ ਸਥਾਨ ਦੀ ਸੇਵਾ ਕਰੋ। ਠੀਕ ਹੈ ਜੀ। ਜੇ ਇਹਦਾ ਵੀ ਕੰਮ ਤੁਹਾਨੂੰ ਇੱਕ ਵਾਰੀ ਮੇਰੇ ਕੋਲ ਆਉਣਾ ਪੈਣਾ, ਤੇ ਨਹੀਂ ਤਾਂ ਜੇ 8ਵਾਂ ਮਹੀਨਾ ਲੰਘ ਗਿਆ ਉਸ ਤੋਂ ਬਾਅਦ ਤੁਹਾਡੇ ਪੈਸੇ ਵੀ ਜ਼ਿਆਦਾ ਲੱਗੂਗੇ, ਖੱਜਲ ਖਰਾਬ ਵੀ ਜ਼ਿਆਦਾ ਹੋਊਗੇ। ਠੀਕ ਹੈ ਜੀ। ਠੀਕ ਆ ਜੀ। ਇੱਕ ਵਾਰੀ ਆ ਕੇ ਮਿਲ ਲਓ, ਜਦੋਂ ਟਾਈਮ ਲੱਗੇ ਇੱਕ ਲਾਰ ਮਾਲ ਆਪਦੇ ਕੋਲੇ ਰੱਖੋ। ਠੀਕ ਹੈ ਜੀ। ਕਈ ਗੱਲਾਂ ਟੀਵੀ ਤੇ ਬੈਠ ਕੇ ਨਹੀਂ ਹੁੰਦੀਆਂ, ਇਸ ਕਰਕੇ ਤੁਹਾਨੂੰ ਬੁਲਾਉਣਾ। ਜੈ ਸ਼੍ਰੀ ਰਾਮ। ਮੈਂ ਇਹ ਦੱਸਣਾ ਚਾਹੁੰਦਾ, ਜਿੰਨੇ ਭੈਣ ਭਰਾ ਸਾਡਾ ਪ੍ਰੋਗਰਾਮ ਸੁਣ ਰਹੇ ਆ, ਦੇਖ ਰਹੇ ਆ, ਦਿੱਲੀ ਦੀ ਅਪੁਆਇੰਟਮੈਂਟ ਦਿਨ ਦੇ ਟਾਈਮ ਬੁਕਿੰਗ ਕਰਾ ਸਕਦੇ ਹੋ। ਮੰਗਲਵਾਰ ਅਸੀਂ ਦਿੱਲੀ ਬੈਠਣਾ ਇੱਕ ਦਿਨ ਵਾਸਤੇ। ਹੈਲੋ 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 ਹਾਂਜੀ ਹਾਂਜੀ ਵੀਰ ਜੀ। ਹਾਂਜੀ ਸਰ। ਡੇਟ ਔਰ ਟਾਈਮ ਦੱਸੋ। ਹਾਂਜੀ, 13 ਅਪ੍ਰੈਲ 13 ਅਪ੍ਰੈਲ 2014 ਜੀ। ਹੈਲੋ, ਟਾਈਮ ਜੀ ਜਨਮ ਦਾ? 13 ਅਪ੍ਰੈਲ। ਮੈਂ ਟਾਈਮ ਪੁੱਛਿਆ ਭਰਾ ਜੀ। ਹਾਂਜੀ, 1:13 ਜੀ। ਦੁਪਹਿਰ ਦੇ ਰਾਤ ਦੇ? ਦੁਪਹਿਰ ਦੇ, ਦੁਪਹਿਰ ਦੇ। ਮੇਰਾ ਤਾਂ ਜੀ ਐ ਕਰਦਾ ਵੀ ਸਾਰਿਆਂ ਨੂੰ ਕਹਿ ਦਿਆ ਕਰੋ ਬਦਾਮ ਭੇਜ ਦਿਆ ਕਰੋ ਮੈਨੂੰ ਖਾਣ ਵਾਸਤੇ। ਬਦਾਮ ਤਾਂ ਤੁਹਾਨੂੰ ਭੇਜ ਦਿਆਂਗੇ ਜੀ, ਕੋਈ ਗੱਲ ਨਹੀਂ। ਦਿਮਾਗ ਬਹੁਤ ਖਾਂਦੇ ਆ ਨਾ ਸਾਰੇ, ਬਦਾਮਾਂ ਦਾ ਕੀ ਹੈ ਜੀ, ਬਦਾਮ ਜਿੰਨੇ ਮਰਜ਼ੀ। ਹਾਂਜੀ ਬੋਲੋ, ਕੀ ਪੁੱਛਣਾ? ਹਾਂਜੀ, ਬੱਚੇ ਬਾਰੇ ਪੁੱਛਣਾ ਸੀ, ਬੇਟਾ ਜੀ ਇਹ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਮੈਂ ਬਠਿੰਡਾ ਤੋਂ ਜੀ, ਬਠਿੰਡਾ ਤੋਂ ਬੋਲਦਾ ਜੀ। ਕੋਈ ਗੱਲ ਨੀ ਜੀ, ਹੁਣ ਕੀ ਪੁੱਛਣਾ ਬੱਚੇ ਦਾ ਤੁਸੀਂ? ਇਹਦਾ ਗਲਾ ਖਰਾਬ ਹੈ ਕਿ ਛਾਤੀ ਖਰਾਬ ਹੈ ਕਿ ਸਿਰ ਦਰਦ ਹੁੰਦਾ ਹੈ ਕਿ ਅੱਖਾਂ ਜ਼ਿਆਦਾ ਮਲਦਾ? ਨਹੀਂ, ਇਹਦਾ ਨਾ ਗਲਾ ਖਰਾਬ ਹੈ, ਨਾ ਛਾਤੀ ਤੇ ਨਾ ਉਹ ਜੀ। ਨਹੀਂ ਨਹੀਂ, ਮੇਰੀ ਗੱਲ ਤਾਂ ਸੁਣ ਲਓ, ਪਹਿਲੇ ਇਹਦੀ ਪ੍ਰੋਬਲਮ ਸੀ, ਹੁਣ ਜਿਹੜੀ ਮਹੀਨੇ ਤੋਂ ਪ੍ਰੋਬਲਮ ਸ਼ੁਰੂ ਹੋਈ ਹੈ ਇਹ ਹੈਗੀ ਹੈ। ਹਾਂਜੀ, ਪਹਿਲੇ ਦੀ ਪ੍ਰੋਬਲਮ ਹੋਰ ਸੀ, ਉਹ ਸੋਲ ਹੈ ਹੁਣ। ਤੇ ਜਿਹੜੀ ਇਹਦੀ ਪੜ੍ਹਾਈ ਹੈ, ਹਾਂਜੀ, ਉਹ ਜਿਹੜੀ ਜ਼ਿਆਦਾ ਵਧੀਆ ਹਲੇ ਨਹੀਂ ਹੋਣੀ। ਠੀਕ ਹੈ ਜੀ। ਤੁਸੀਂ ਕੁਛ ਨਹੀਂ ਕਰਨਾ, ਧਾਰਮਿਕ ਸਥਾਨ ਤੇ ਛੋਲਿਆਂ ਦਾਲ ਮਹੀਨੇ ਚ ਇੱਕ ਵਾਰੀ ਵੀਰਵਾਰ ਨੂੰ ਦਾਨ ਦੇਣੀ ਹੈ। ਠੀਕ ਹੈ ਜੀ। ਤੇ 7 ਬਦਾਮ ਗਿੱਲਾ ਨਾਰੀਅਲ ਇੱਕ ਵਾਰੀ ਜਲ ਪ੍ਰਵਾਹ ਕਰਨਾ ਸ਼ਨੀਵਾਰ ਨੂੰ। ਇਸ ਬੱਚੇ ਦਾ ਜਿੱਥੇ ਜਨਮ ਹੋਇਆ ਸੀ ਉਹ ਮਕਾਨ ਗਲੀ ਤੋਂ ਦੂਜਾ ਜਾਂ ਤੀਜਾ ਮੋੜ ਤੋਂ ਸੀਗਾ। ਜਿੱਥੇ ਬੱਚੇ ਦਾ ਜਨਮ ਹੋਇਆ ਸੀ ਨਾ, ਉਹ ਮਕਾਨ ਹੋਵੇ ਜਾਂ ਹੋਸਪਿਟਲ ਹੋਵੇ, ਗਲੀ ਤੋਂ ਦੂਜਾ ਜਾਂ ਤੀਜਾ ਮੋੜ ਤੋਂ ਸੀਗਾ। ਠੀਕ ਹੈ ਜੀ। ਠੀਕ ਹੈ ਜੀ। ਬਾਕੀ ਬੱਚੇ ਦੀ ਚਿੰਤਾ ਨਾ ਕਰੋ, ਹੁਣ ਟਾਈਮ ਠੀਕ ਸ਼ੁਰੂ ਹੋ ਜਾਣਾ। ਨਹੀਂ, ਇਹ ਤਾਂ ਹੋਇਆ ਪੀਜੀਆਈ ਸੀ ਜੀ। ਮੈਨੂੰ ਨਹੀਂ ਪਤਾ ਪੀਜੀਆਈ, ਮੈਂ ਕੀ ਕਹਿ ਕੇ ਅੜਿਆ? ਹਾਂਜੀ, ਮੈਂ ਆਪਦੀ ਗੱਲ ਤੁਹਾਨੂੰ ਦੇਖ ਕੇ ਮੋੜਨੀ ਨਹੀਂ ਹੈਗੀ। ਮੈਂ ਇਹ ਕਿਹਾ ਕਿ ਗਲੀ ਤੋਂ ਦੂਜਾ ਜਾਂ ਤੀਜਾ ਮੋੜ ਤੋਂ, ਠੀਕ ਹੈ, ਚਾਹੇ ਹੋਸਪਿਟਲ ਚ ਘਰ ਹੋਵੇ ਤੇ ਜਾ ਕੇ ਪੀਜੀਆਈ ਵੀ ਦੇਖ ਲਈਓ। ਅੱਛਾ ਜੀ, ਦੂਸਰੇ ਨੰਬਰ ਤੇ ਇਸ ਬੱਚੇ ਦੇ ਬਾਰੇ ਜਿਹੜਾ ਹੈ ਤੁਸੀਂ 2022 ਦੇ ਵਿੱਚ ਪੁੱਛਣਾ ਤੇ 24 ਦੇ ਵਿੱਚ ਪੁੱਛਣਾ ਹੈ, ਮਾਰਚ ਤੋਂ ਬਾਅਦ। ਤੇ ਇੱਕ ਇਹਨੂੰ ਚਾਂਦੀ ਦਾ ਕੜਾ ਪਵਾ ਦਿਓ। ਚਾਂਦੀ ਦਾ ਕੜਾ ਪਾਇਆ ਹੋਇਆ ਹੈ ਜੀ। ਜੋੜ ਤੋਂ ਬਗੈਰ ਹੀ ਪਾਇਆ ਹੋਇਆ ਹੈ? ਹਾਂ, ਬਿਨਾਂ ਜੋੜ ਤੋਂ ਪਾਇਆ ਹੋਇਆ ਹੈ। ਬਸ ਤੇ ਇੱਕ ਘਰ ਦੇ ਵਿੱਚ ਧਾਗਾ ਤਵੀਤ ਨਹੀਂ ਰੱਖਣਾ, ਇੱਕੇ ਦੇ ਸਿਰਾਣੇ ਲੋਹੇ ਦੀ ਗੋਲੀ ਨੂੰ ਲਾਲ ਰੰਗ ਕਰਕੇ ਇਹਦੇ ਸਿਰਾਣੇ ਰੱਖ ਦਿਓ। ਲੋਹੇ ਦੀ ਗੋਲੀ ਲੋਹ ਪਾਸ ਲਗਾ ਕੇ ਇਹਦੇ ਸਿਰਾਣੇ ਰੱਖ ਦਿਓ, ਬੱਲੇ ਬੱਲੇ ਹੋ ਜਾਊਗੀ। ਜੈ ਸ਼੍ਰੀ ਰਾਮ। ਹੈਲੋ, ਨਮਸਕਾਰ ਭਾਈ ਜੀ। ਡੇਟ ਔਰ ਟਾਈਮ? 3/1/1995। 3/1/1995 ਟਾਈਮ ਜਨਮ ਦਾ? ਤੇ ਸ਼ਨੀਵਾਰ 6:00 ਦਿਨ ਦੇ ਸ਼ਾਮ ਦੇ ਕਿ ਦਿਨ ਦੇ? ਦਿਨ ਦੇ।
ਤਿੰਨ ਵਜੇ ਹਾਂਜੀ ਨਹੀਂ 6 ਵਜੇ ਮਨੇਰ ਦੇ ਸ਼ਾਮ ਦੇ 6 ਵਜੇ ਨਹੀਂ ਨਹੀਂ ਜੀ ਸਰ ਦਿਨ ਦੇ ਸਵੇਰ ਦੇ 6 ਵਜੇ ਹਾਂਜੀ ਮੰਗਲਵਾਰ ਸੀਗਾ ਨਹੀਂ ਸ਼ਨੀਵਾਰ ਜੀ ਇੱਕ ਮਿੰਟ ਤੁਸੀਂ ਡੇਟ ਵਰਤ ਕੀ ਦਿੱਤੀ ਹੈ 3/1/1995 ਹਾਂਜੀ ਹਾਂਜੀ ਮੰਗਲਵਾਰ ਦਾ ਦਿਨ ਬਣਦਾ ਜੀ ਅੱਛਾ ਮੰਗਲਵਾਰ ਦਾ ਤੇ ਮੈਂ ਨਾ ਨੌਕਰੀ ਦਾ ਫਾਰਮ ਭਰੇ ਆ ਬਿਜਲੀ ਬੋਰਡ ਦੇ ਹਾਂ 50 1 ਦਿੱਤਾ 40 1 10 1 ਦਿਨਾਂ ਦੇ ਵਿੱਚ ਉਹ ਭਲਾ ਕੰਮ ਸਿਰੇ ਚੜੇਗਾ ਕਿਹੜੀ ਜਗ੍ਹਾ ਤੋਂ ਬੋਲਦੇ ਹੋ ਅਰਮਦਾਸ ਤੋਂ ਬੋਲ ਰਿਹਾ ਜੀ ਤੇ ਪੈਸੇ ਕਿਹਨੂੰ ਦਿੱਤੇ ਆ ਸਰ ਉਹ ਜਿਹਨੇ ਨੌਕਰੀ ਦਾ ਕੰਮ ਕਰਾਉਣਾ ਡੈਡੀ ਮਹਿਕਮੇ 'ਚ ਕੰਮ ਕਰਦਾ ਨਾ ਉਹ ਬੰਦੇ ਨੇ ਲਏ ਆ ਪੈਸੇ ਇੱਕ ਗੱਲ ਮੇਰੀ ਸੁਣ ਲਓ ਹਾਂਜੀ ਹਾਂਜੀ ਪੈਸੇ ਤਾਂ ਤੁਹਾਨੂੰ ਲੱਗਣੀ ਆ ਪੰਜਾਬੀ 'ਚ ਕੁੰਡੀ ਠੀਕ ਹੈ ਜੀ ਤੇ ਨੌਕਰੀ ਦਾ ਵੀ ਜਗਾੜ ਤੁਹਾਡਾ ਬਣ ਜਾਊਗਾ ਤੇ ਬਾਹਰ ਦਾ ਵੀ ਬਣ ਜਾਊਗਾ ਜੇ ਤਾਂ ਨੌਕਰੀ ਮਿਲ ਗਈ ਤੁਹਾਨੂੰ ਹਾਂਜੀ ਹਾਂਜੀ ਇਹ ਤੁਹਾਡੇ ਕੋਲ ਨੌਕਰੀ ਦਾ ਟਾਈਮ ਹੈਗਾ 7 ਮਹੀਨੇ ਠੀਕ ਹੈ ਜੀ ਇਹ 7 ਮਹੀਨੇ ਹਾਂਜੀ ਹੁਣ ਤੋਂ ਲੈ ਕੇ 7 ਮਹੀਨੇ ਹਾਂਜੀ ਠੀਕ ਹੈ ਜੀ 7 ਮਹੀਨੇ ਤੁਹਾਡੇ ਕੋਲ ਪਏ ਆ ਜੇ ਤਾਂ ਨੌਕਰੀ ਮਿਲ ਗਈ ਠੀਕ ਹੈ ਜੀ ਤੇ ਜਿਹੜੇ ਬੰਦੇ ਨੇ ਪੈਸੇ ਲਿੱਤੇ ਆ ਮੈਨੂੰ ਨਹੀਂ ਪਤਾ ਵੀ ਉਹ ਕੰਮ ਕਰਾਊਗਾ ਕਿ ਨਹੀਂ ਕਰਾਊਗਾ ਚਾਂਦੀ ਦਾ ਕੜਾ ਪਾ ਥੋੜੀ ਜੀ ਹਿੰਮਤ ਰੱਖ ਤੇ ਟੁੱਟੀ ਹੋਈ ਕੁਰਸੀ ਮੇਜ਼ ਘਰ ਰੱਖਣਾ ਤੇ ਮਾਂ ਪਿਓ ਦੇ ਪੈਸਿਆਂ ਦੇ ਛਾਲ ਨਹੀਂ ਮਾਰਨੀ ਤੇ ਜਿੱਥੇ ਰੁਪਈਆ ਚਾਹੀਦਾ ਤੈਨੂੰ ਉੱਥੇ 2 ਰੁਪਏ ਦਿੰਦੇ ਘਰ ਦੇ ਜਨਮ ਟਾਈਮ ਵੀਰ ਜੀ 3:23 ਦੁਪਹਿਰ ਦੇ ਜੀ ਹਾਂਜੀ ਕੀ ਪੁੱਛਣਾ ਜੀ ਬਸ ਜੀ ਆਉਣ ਵਾਲਾ ਸਮਾਂ ਕਿੱਦਾਂ ਦਾ ਬੱਚਿਆਂ ਦੇ ਵੱਲੋਂ ਤਰੱਕੀ ਕਿਹੜੀ ਜਗ੍ਹਾ ਤੋਂ ਬੋਲਦੇ ਹੋ ਮੈਂ ਜਲੰਧਰ ਤੋਂ ਬੋਲ ਰਿਹਾ ਜੀ ਜਨਮ ਬੁੱਧਵਾਰ ਦਾ ਸੀਗਾ ਸ਼ਾਇਦ ਜੀ ਅੱਛਾ ਜੀ ਕੀ ਕੰਮ ਕਰਦੇ ਹੋ ਮੈਂ ਇਸ ਟਾਈਮ ਤੇ ਐਜੂਕੇਸ਼ਨ ਡਿਪਾਰਟਮੈਂਟ ਇੱਕ ਗੱਲ ਮੇਰੀ ਅੱਜ ਪੱਲੇ ਬੰਨ ਲਓ ਜਿਹੜੇ ਇਨਸਾਨ ਲੋਕਾਂ ਦਾ ਭਲਾ ਸੋਚਣ ਸਾਰੀ ਜ਼ਿੰਦਗੀ ਠੱਗੀ ਠੋਰੀ ਵਾਲੇ ਪਾਸੇ ਨਾ ਜਾਣ ਉਹ ਹਮੇਸ਼ਾ ਵਾਸਤੇ ਸੁਖੀ ਤਾਂ ਰਹਿੰਦੇ ਹੀ ਹੈ ਜੀ ਠੀਕ ਹੈ ਜੀ ਤੁਸੀਂ ਕੋਈ ਵੀ ਕੰਮ ਇਹੋ ਜਿਹਾ ਨਹੀਂ ਕਰਦੇ ਪਰ 2-3 ਚੀਜ਼ਾਂ ਤੁਹਾਡੇ 'ਚ ਕਮੀ ਹੈ ਇੱਕ ਤਾਂ ਤੁਹਾਡੇ ਚਿਹਰੇ ਤੇ ਰੌਣਕ ਘੱਟ ਰਹਿੰਦੀ ਹੈ ਜੀ ਦੂਜੇ ਨੰਬਰ ਤੇ ਤੁਸੀਂ ਜ਼ਿਆਦਾ ਜ਼ੋਰ ਵਾਲਾ ਕੰਮ ਨਹੀਂ ਕਰ ਸਕਦੇ ਜੀ ਇੱਕ ਤੁਸੀਂ ਕਿਸੇ 'ਚ ਮਿਕਸ ਨਹੀਂ ਹੁੰਦੇ ਤੁਸੀਂ ਕਹਿੰਦੇ ਜੇ ਮੈਂ ਰੋਵਾਂ ਤੇ ਤੁਸੀਂ ਰੋਵੋ ਜੇ ਮੈਂ ਹੱਸਾਂ ਤੇ ਮੈਂ ਸਾਰੇ ਹੱਸੋ ਜੀ ਇੱਕ ਦੂਜੇ ਨੰਬਰ ਤੇ ਤੰਦੂਰ ਕਦੇ ਘਰ 'ਚ ਨਹੀਂ ਰੱਖਣਾ ਜੀ ਸੌਂਫ ਖਾਣੀ ਜਾਂ ਤਾਂਬੇ ਦੇ ਬਰਤਨ ਦਾ ਰੱਖਿਆ ਜਾਂ ਪਾਣੀ ਪੀਣਾ ਕੀਕਰ ਦੀ ਦਾਤਨ ਕਰਨੀ ਜਲਦੀ ਉੱਠਣਾ ਨਹਾਉਣ ਤੋਂ ਪਹਿਲੇ ਨਹਾਉਣ ਤੋਂ ਬਾਅਦ ਤੇਲ ਮਲਣਾ ਛੁੱਟੀ ਹੋਵੇ ਕੁਛ ਹੋਵੇ ਸਭ ਤੋਂ ਪਹਿਲੇ ਨਹਾਉਣਾ ਹੈ ਠੀਕ ਹੈ ਜੀ ਔਰ ਜਿੰਨਾ ਤੁਸੀਂ ਖੁਸ਼ ਰਹੋਗੇ ਤੁਹਾਡੇ ਉਸ ਤੋਂ ਬਾਅਦ ਦੇਖੋ ਇਹ ਤੁਹਾਡੀ ਸਿਹਤ ਵਾਸਤੇ ਮੈਂ ਦੱਸ ਰਿਹਾ ਹਾਂ ਜੀ ਜੋ ਕੁਛ ਦੱਸ ਰਿਹਾ ਹਾਂ ਬਾਕੀ ਜ਼ਿੰਦਗੀ ਦੇ ਵਿੱਚ ਨਾ ਤਾਂ ਤੁਹਾਡਾ ਟਾਈਮ ਮਾੜਾ ਆਉਣਾ ਤੇ ਬਸ ਇੱਕ ਚੀਜ਼ ਦਾ ਧਿਆਨ ਰੱਖਿਓ ਕੋਈ ਚਿਚੜੀ ਨਵੀਂ ਨਾ ਚਿੰਬੜ ਜਾਵੇ 2021 ਦੇ ਮਾਰਚ ਤੋਂ ਬਾਅਦ ਮੈਂ ਇੱਕ ਗੁਜ਼ਾਰਿਸ਼ ਕਰਦਾ ਜੀ ਕਿਸ ਚੀਜ਼ ਦਾ ਮੈਂ ਆਪਣਾ ਆਪ ਗਵਾ ਕੇ ਲੋਕਾਂ ਦਾ ਕੰਮ ਸਵਾਰਦਾ ਫਿਰ ਵੀ ਪ੍ਰਾਈ ਮਿਲਦੀ ਮੈਨੂੰ ਦੇਖੋ ਵੀਰ ਜੀ ਮੈਂ ਤੁਹਾਨੂੰ ਕੀ ਕਹਿ ਕੇ ਰਿਹਾ ਕਿ ਜਿਹੜੇ ਲੋਕਾਂ ਦਾ ਫਾਇਦਾ ਸੋਚਦੇ ਜਾਂ ਵਧੀਆ ਇਨਸਾਨ ਹੈ ਉਹਦਾ ਫਾਇਦਾ ਪਰ ਤੁਹਾਨੂੰ ਕੋਈ ਨਾ ਕੋਈ ਬਹੁਤ ਵੱਡਾ ਝਟਕਾ ਲੱਗੂਗਾ ਜਾਂ ਐਕਸੀਡੈਂਟ ਯੋਗ ਬਣੂਗਾ 2021 ਦੇ ਫਰਵਰੀ ਦੇ ਵਿੱਚ ਉਸ ਤੋਂ ਬਾਅਦ ਉਦੋਂ ਤੁਸੀਂ ਮੇਰੀ ਗੱਲ ਤਾਂ ਸੁਣ ਲਓ ਉਦੋਂ ਮੇਰੇ ਨਾਲ ਸੰਪਰਕ ਦੇ ਵਿੱਚ ਰਹਿਣਾ ਹੈ ਤੇ ਇੱਕ ਕੋਈ ਵੀ ਕੰਮ ਕਰਨਾ ਹੈ ਕਿਉਂਕਿ ਜਿਹੜੇ ਬੰਦੇ ਕਹਿੰਦੇ ਜਿਹੜਾ ਲੁੱਚਾ ਉਹ ਉੱਚਾ ਤੁਸੀਂ ਕਿਸੇ ਨਾਲ ਲੜ ਨਹੀਂ ਸਕਦੇ ਤੇ ਘਰੇ ਕਿਸੇ ਨੂੰ ਛੱਡ ਨਹੀਂ ਸਕਦੇ ਔਰ ਐਸੇ ਬੰਦੇ ਨੂੰ ਕਦੇ ਵੀ ਧਾਰ ਜੇ ਕੁਛ ਕਿਸੇ ਨਾਲ ਪੰਗਾ ਨਹੀਂ ਪਾਉਣਾ ਚਾਹੀਦਾ ਇੱਕ ਬਗੈਰ ਜੋੜ ਤੋਂ ਚਾਂਦੀ ਦਾ ਕੜਾ ਪਾਓ ਇਹਦੇ ਨਾਲ ਤੁਹਾਡੇ ਕੁਛ ਪੈਸੇ ਨਿਕਲਣੇ ਸ਼ੁਰੂ ਹੋ ਜਾਊਗੇ ਤੇ ਹਰ ਮਹੀਨੇ ਕਿਸੇ ਗਰੀਬ ਨੂੰ ਹਾਂਜੀ ਹਰ ਮਹੀਨੇ ਕਿਸੇ ਗਰੀਬ ਨੂੰ ਰੋਟੀ ਖਵਾਣੀ ਠੀਕ ਹੈ ਜੀ ਬਾਕੀ ਇੱਕ ਚੀਜ਼ ਹੈ ਕਲਾਕਾਰੀ ਬੜੀ ਹੈ ਗੱਲਾਂ ਦੇ ਨਾਲ ਚੂਹੇ ਨੂੰ ਖੁੱਡ ਚੋਂ ਕੱਢ ਲਿਆਓਗੇ ਤੁਹਾਡੇ ਚ ਬਹੁਤ ਕਲਾਕਾਰੀ ਹੈ ਪਰ ਥੋੜਾ ਜਿਹਾ ਆਪਦਾ ਟਾਈਮ ਨੂੰ ਕਰੋ ਇੱਕ ਹਰ ਮਹੀਨੇ ਰੋਟੀ ਖਵਾਣੀ ਸ਼ੁਰੂ ਕਰੋ
ਤੇ ਸਿਰ ਢੱਕ ਕੇ ਰੱਖਿਆ ਕਰੋ, ਤੁਹਾਨੂੰ ਬਹੁਤ ਫਾਇਦੇ ਹੋਣੇ ਸ਼ੁਰੂ ਹੋ ਜਾਊਗੇ। ਜੈ ਸ਼੍ਰੀ ਰਾਮ। ਹੈਲੋ ਹੈਲੋ ਹਾਂਜੀ ਹੈਲੋ ਵੀਰ ਜੀ, ਡੇਟ ਓਫ ਟਾਈਮ ਬੋਲੋ ਜਲਦੀ। 21 ਅਗਸਤ 1982 ਹਾਂਜੀ। ਜਨਮ ਟਾਈਮ 8 ਵਜੇ ਸਵੇਰੇ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਜੀ ਕਾਰੋਬਾਰ ਤੋਂ ਪੁੱਛਣਾ ਚਾਹੁੰਦਾ, ਔਰ ਮਨ ਨਾ ਬੜਾ ਪਰੇਸ਼ਾਨ ਜਿਹਾ ਰਹਿੰਦਾ ਹੈ। ਦੇਖੋ ਵੀਰ ਜੀ, ਜੇ ਦਿਮਾਗ ਨੂੰ ਆਪਾਂ ਪੁੱਠਾ ਚਲਾਵਾਂਗੇ, ਹੈਲੋ ਜੀ, ਹਾਂਜੀ ਹਾਂਜੀ, ਜੇ ਆਪਾਂ ਦਿਮਾਗ ਨੂੰ 24 ਘੰਟੇ ਪੁੱਠਾ ਚਲਾਵਾਂਗੇ ਹਾਂਜੀ, ਤੇ ਹਰ ਜਗ੍ਹਾ ਸੋਚਾਂਗੇ ਵੀ ਇੱਥੋਂ ਵੀ ਆ ਜਾਏ ਪੈਸਾ, ਇੱਥੋਂ ਵੀ ਆ ਜਾਏ, ਕਿੱਦਾਂ ਹੋਊਗਾ? ਵਿਹਲਾ ਦਿਮਾਗ ਸ਼ੈਤਾਨ ਦਾ। ਪੁੱਠੀ ਗੱਲ ਜਿੰਨੀ ਸੋਚੀ ਜਾਓਗੇ ਓਨਾ ਦਿਮਾਗ ਪੁੱਠਾ ਚੱਲੀ ਜਾਊਗਾ। ਅੱਛਾ ਜੀ। ਇੱਕ ਤਾਂ ਤੁਸੀਂ ਮੈਨੂੰ ਮਿਲਣਾ ਜ਼ਰੂਰ ਹੈ। ਅੱਛਾ ਜੀ। ਪੁੱਠਾ ਦਿਮਾਗ ਨਹੀਂ ਚਲਾਉਣਾ, ਯਾਰੀ ਦੋਸਤੀ ਤੋਂ ਦੂਰ ਰਹਿਣਾ, ਝੂਠ ਨਹੀਂ ਬੋਲਣਾ, ਰੋਟੀ ਰਸੋਈ ਚ ਖਾਣੀ, ਵੀਰਵਾਰ ਤੋਂ ਵੀਰਵਾਰ ਛੋਲਿਆਂ ਦਾਲ ਧਾਰਮਿਕ ਸਥਾਨ ਤੇ ਦਾਨ ਦੇਣੀ, ਪੱਕੀ ਸਹੇਲੀ ਨਹੀਂ ਰੱਖਣੀ ਕੋਈ, ਠੀਕ ਹੈ ਜੀ, ਪੱਕੀ ਸਹੇਲੀ ਨਹੀਂ ਰੱਖਣੀ ਕੋਈ। ਅੱਛਾ ਜੀ। ਦੋ ਵਿਆਹ ਦੇ ਯੋਗ ਹੈ, ਡੁਪਲੀਕੇਟ ਮੈਰਿਜ ਕਰਕੇ ਮੈਰਿਜ ਕਰਨੀ ਚਾਹੀਦੀ ਹੈ, ਮੈਰਿਜ ਹੋ ਗਈ ਤਾਂ ਉਹਦੇ ਨਾਲ ਹੀ ਦੁਬਾਰਾ ਫਿਰ ਇੱਕ ਵਾਰੀ ਮੰਦਰ ਚ ਖੜ ਕੇ ਹਾਰ ਪਾਓ, ਬੁਰਸ਼ ਦੋ ਵਾਰੀ ਕਰਨਾ, ਇੱਕ ਵਾਰੀ ਤੁਸੀਂ ਆਪਦਾ ਨੱਕ ਬਣਾਓ 96 ਦਿਨ, ਬਹੁਤ ਫਾਇਦਾ ਹੋਊਗਾ ਤੁਹਾਨੂੰ ਉਸ ਤੋਂ ਬਾਅਦ। ਅੱਛਾ ਜੀ, ਠੀਕ ਹੈ ਜੀ। ਇੱਕ ਗੱਲ ਮੈਂ ਹੋਰ ਪੁੱਛਣੀ ਚਾਹੁੰਦਾ, ਮੈਂ ਕਾਰੋਬਾਰ ਚ ਤਰੱਕੀ ਕਦ ਤੱਕ ਕਰਾਂਗਾ? ਕੋਈ ਮੇਰੀ ਗੱਲ ਤਾਂ ਸੁਣ ਲਓ, ਮਿਹਨਤੀ ਤੁਸੀਂ ਪੂਰੇ ਹੋ ਜੀ, 1000 ਬੰਦੇ ਨੂੰ ਆਪਾਂ ਨਾ 1 ਤੋਂ 100 ਤੱਕ ਗਿਣਤੀ ਲਿਖਣ ਨੂੰ ਕਹਿੰਦੇ ਆ, ਹਾਂਜੀ, 1000 ਬੰਦੇ ਨੇ ਗਿਣਤੀ ਹਲੇ 10 ਤੱਕ ਲਿਖਣੀ ਹੈ, ਤੁਸੀਂ 90 ਤੱਕ ਲਿਖ ਦਿੰਦੇ ਹੋ, ਹਾਂਜੀ, ਤੇ ਜਿਹੜੇ 10 ਤੱਕ ਰਹਿ ਗਏ ਉਹ 100 ਤੋਂ ਮੁੜ ਕੇ ਆ ਜਾਂਦੇ, ਤੁਸੀਂ 90 ਦੇ ਖੜੇ ਰਹਿ ਜਾਂਦੇ ਹੋ, ਤੁਹਾਡਾ ਕੋਈ ਵੀ ਕੰਮ ਹੈ ਐਂਡ ਤੇ ਜਾ ਕੇ ਵਿਗੜ ਜਾਂਦਾ। ਬਿਲਕੁਲ ਬਿਲਕੁਲ। ਉਹਦੇ ਵਾਸਤੇ ਤੁਹਾਨੂੰ ਮਿਲਣਾ ਪੈਣਾ, ਕੋਈ ਖੁਸ਼ੀ ਨਹੀਂ ਮਨਾਣੀ, ਝੂਠ ਨਹੀਂ ਬੋਲਣਾ। ਅੱਛਾ ਜੀ। ਤੇ ਹਰ ਸਾਲ ਤੁਸੀਂ ਕਾਲੇ ਮਾਂ ਧਾਰਮਿਕ ਸਥਾਨ ਤੇ ਦਾਨ ਦੇ ਦਿਓ। ਅੱਛਾ ਜੀ। ਜੇ ਧਾਰਮਿਕ ਸਥਾਨ ਤੇ ਕਾਲੇ ਮਾਂ ਦਾਨ ਨਹੀਂ ਦੇ ਸਕਦੇ ਤੇ ਫਿਰ ਤੁਸੀਂ ਦੇ ਦਿਓ ਚਾਵਲ, ਜਿਹੜੇ ਕਾਲੇ ਮਾਂ ਦੇਣੇ ਗੁਰਦੁਆਰੇ ਦੇਣੇ, ਜੇ ਚਾਵਲ ਦੇਣੇ ਤੇ ਮੰਦਰ ਚ ਦੇਣੇ। ਕਾਲੇ ਮਾਂ ਗੁਰਦੁਆਰੇ ਦਾਨ ਕਰ ਦਾਂਗੇ ਜੀ। ਹਾਂ, ਗੁਰਦੁਆਰੇ ਦਾਨ ਕਰ ਦਿਓ, ਠੀਕ ਹੈ ਜੀ, ਤੇ ਮੈਨੂੰ ਇੱਕ ਵਾਰੀ ਮਿਲਣਾ, ਸਿਰ ਢੱਕ ਕੇ ਰੱਖਣਾ। ਕੀੜਿਆਂ ਦੇ ਭੋਣ ਤੇ ਤਿਲ ਚਾਵਲੀ ਪਾਣੀ, ਪਿੱਪਲ ਤੇ ਜਲ ਚੜਾਉਣਾ, ਕਦੇ ਕਦੇ ਆ ਕੇ ਇੱਕ ਵਾਰੀ ਮਿਲਣਾ ਹੈ, ਜਲਦਬਾਜ਼ੀ ਨਹੀਂ ਕਰਨੀ ਕਿਸੇ ਕੰਮ ਚ। ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ 5 ਮਿੰਟ ਚ ਵਾਰੀ ਆ ਜਾਂਦੀ ਹੈ, ਠੀਕ ਹੈ ਜੀ, ਤੇ ਮੰਗਲਵਾਰ ਦੀ ਛੁੱਟੀ ਹੈ, ਮੰਗਲਵਾਰ ਦਿੱਲੀ ਬੈਠਣਾ। ਕਿਹੜੀ ਜਗ੍ਹਾ ਮਿਲਣਾ ਪਏਗਾ ਸਰ ਜੀ? ਲੁਧਿਆਣੇ ਮਾਡਲ ਗ੍ਰਾਮ ਸੰਪੂਰਨ ਕਲੋਨੀ, ਜਦੋਂ ਲੁਧਿਆਣੇ ਉਤਰੋਗੇ ਬੱਸ ਅੱਡੇ ਦੇ ਉੱਤੇ ਕਿਸੇ ਰਿਕਸ਼ਾ ਵਾਲੇ ਨੂੰ ਪੁੱਛ ਲਓ ਵੀ ਪੰਡਿਤ ਜੀ ਦੇ ਦਵਿੰਦਰ ਬਾਬੀ ਲੁਧਿਆਣੇ ਟੀਵੀ ਤੇ ਆਉਂਦੇ ਆ। ਠੀਕ ਹੈ ਜੀ, ਜੈ ਸ਼੍ਰੀ ਰਾਮ। ਹੈਲੋ, ਨਮਸਤੇ ਬੰਦੂ ਜੀ। ਨਮਸਕਾਰ ਜੀ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਦਿੱਲੀ ਤੋਂ ਜੀ। ਕੀ ਕੰਮ ਕਰਦੇ ਹੋ? ਮੈਂ ਸਰ ਅਕਾਊਂਟ ਦਾ ਕੰਮ ਕਰਦਾ ਜੀ। ਡੁਪਲੀਕੇਟ ਸ਼ਾਦੀ ਕਰਕੇ ਸ਼ਾਦੀ ਕਰਾਣੀ ਹੈ, ਬਗੈਰ ਜੋੜ ਤੋਂ ਚਾਂਦੀ ਦਾ ਕੜਾ ਪਾਣਾ। ਜਨਮ ਕਿੱਥੇ ਦਾ ਹੈਗਾ? ਦਿੱਲੀ ਦਾ ਹੀ ਹੈ ਜੀ। ਅਗਰ ਤੁਸੀਂ ਦਿੱਲੀ ਤੋਂ ਕਿਤੇ ਹੋਰ ਸ਼ਹਿਰ ਚ ਜਾਂਦੇ ਹੋ ਤੇ ਤੁਹਾਨੂੰ ਬੜੇ ਬੈਨੀਫਿਟ ਮਿਲਦੇ ਆ, ਤੇ ਵਿਆਹ ਵਾਸਤੇ ਵੀ ਤੁਹਾਨੂੰ ਮਿਲਣਾ ਪੈਣਾ, ਕਿਉਂਕਿ ਵਿਆਹ ਦਾ ਟਾਈਮ ਜਿਹੜਾ ਤੁਹਾਡਾ 2000 ਸਟਾਰਟਿੰਗ ਦੇ ਵਿੱਚ ਬੰਦਾ 22